ले आओ जी रोटी, बड़ी भूख लगी है। चलो जी। की गल मिठो जी, आज कुंड कट के आए हो? तुसी आप ही तो गया सी खेत कुंड कट के आया कर, तुहाडियां फसलां शर्मा जांदियां ने। ओ तेरी ये तो है, रब ने रूप ही इन्ना दिता है जी तुहानू। तुहानू पता है जो तुसी चले जांदे हो ना, तुहाडे पिछों मेरियां फसलां मेरे तो पता की पुछदियां ने। की जी? कि पटोले वर्गी नार तुसी कित्थों पाल के लियाए हो। ज्यादा गल्लां ना बनाओ, चुप करके रोटी खा लो। की कर रहे हो? हटो तुसी, रोटी खा लो चुप करके। की कर रहे हो तुसी? मिठो जी, एक और गल दसनी तो भूल ही गया। की जी? नित रूप सांते लाके, नैनी कातल सुरमा पाके, नाले झांझर नु झनका के, ना आया कर बोरी है, गन्ने दी बोरी है। क्यों जी? क्योंकि मित्रा दा चेतना होर लौटता हो जांदा। के हो जिया जी? ये हो जिया। छड़ो तुसी। ਬਾਪੂ ਜੀ ਤੁਸੀਂ ਵੀ ਧੰਨ ਹੋ, ਕੁੜੀ ਆਪਣੀ ਸ਼ਕਲ ਵਿਖਾ ਨਹੀਂ ਲੱਗੀ ਸੀ ਕਿ ਤੁਸੀਂ ਆ ਕੇ ਸੁਪਨੇ ਤੇ ਪਾਣੀ ਪਾ ਛੱਡਿਆ। ਓਏ ਬਾਪੂ ਦੇ ਕੁਝ ਲਿਖਦੇ ਆ, ਆ ਸੂਰਜ ਵਿਹੜੇ ਆ ਖਲੋਤਾ ਵਾ ਤੇ ਤੈਨੂੰ ਸੁਪਨੇ ਨਹੀਂ ਛੱਡਦੇ। ਬਾਪੂ ਜੀ ਉਹ ਰੋਟੀ ਖਵਾ ਗਈ ਹੈ, ਸ਼ਕਲ ਵਿਖਾਣੀ ਬਾਕੀ ਰਹਿ ਗਈ ਹੈ, 2 ਮਿੰਟ ਸੁਣਾ ਦਿਓ ਬਸ। ਅੱਛਾ ਮੈਂ ਵਿਖਾਉਣਾ ਤੈਨੂੰ ਸ਼ਕਲ ਤੇ ਖਵਾਉਣਾ ਤੈਨੂੰ। ਬਾਪੂ ਜੁੱਤੇ ਨਹੀਂ, ਜੁੱਤੇ ਨਹੀਂ। ਬਾਪੂ ਜੀ ਤੁਹਾਡੀ ਨੂੰਹ ਦੀ ਸ਼ਕਲ ਹੀ ਵੇਖ ਰਿਹਾ ਸੀ। ਤੈਨੂੰ ਮਖਾਵਾਂ ਮੈਂ ਨੂੰਹ ਦੀ ਸ਼ਕਲ? ਬਾਪੂ ਜੀ ਮੈਂ ਤੁਹਾਡਾ ਸਗਾ ਪੁੱਤਰ ਆ, ਤੁਸੀਂ ਤਾਂ ਇੰਜ ਕਰਦੇ ਹੋ ਜਿਵੇਂ ਮੈਨੂੰ ਮੇਲੇ ਤੋਂ ਚੁੱਕ ਕੇ ਲਿਆਇਓ। ਮੈਂ ਦੱਸਦਾ ਕਿੱਥੋਂ ਚੁੱਕ ਕੇ ਲਿਆ। ਉਹ ਦੂਜੀ ਜੁੱਤੀ ਖੜ ਜਾ ਉੱਲੂ ਦਾ ਪੱਠਾ। ਖਬਰਦਾਰ ਜੇ ਮੇਰੇ ਬਾਪੂ ਜੀ ਨੂੰ ਉੱਲੂ ਕਿਹਾ ਤੇ ਹੈ। ਫਿਰ ਤੜਕੇ ਤੜਕੇ ਸ਼ੁਰੂ ਹੋ ਗਏ ਬਾਂਦਰ ਕਿੱਲਾ ਖੇਲਣ ਤੇ ਜੁੱਤੀਆਂ ਮੈਨੂੰ ਖਾਣੀਆਂ ਪੈਂਦੀਆਂ, ਸ਼ਰਮ ਨਹੀਂ ਆਉਂਦੀ ਤੁਹਾਨੂੰ? ਸ਼ਰਮ ਤਾਂ ਤੈਨੂੰ ਵੀ ਨਹੀਂ ਆਉਂਦੀ, ਆਪਣੇ ਖਸਮ ਨੂੰ ਬਾਂਦਰ ਕਹਿਣ ਡਈ ਆ। ਤੁਹਾਨੂੰ ਬਾਂਦਰ ਨਹੀਂ, ਤੁਸੀਂ ਤੇ ਕਿੱਲੇ ਹੋ ਜਿਹਦੇ ਨਾਲ ਅਸੀਂ ਸਾਰੇ ਵੱਜੇ ਹੋਏ ਆ। ਉਹ ਵੇਖ ਲਾ, ਉਹ ਵੇਖ ਲਾ ਤੇਰੇ ਪਿੱਛੇ ਦੰਦੀਆਂ ਕੱਢਣ ਡੇ, ਰੋਕ ਲੈ ਇਹਨੂੰ। ਹਾਏ ਹਾਏ ਜਵਾਨ ਪੁੱਤ ਨੂੰ ਜੁੱਤੀਆਂ ਮਾਰ ਦਿਓ, ਸ਼ਰਮ ਨਹੀਂ ਆਉਂਦੀ? ਅੱਛਾ ਮਾਂ ਦੀ ਕੁੱਛੜ ਤੋਂ ਤਾਂ ਬਾਹਰ ਨਹੀਂ ਨਿਕਲਦਾ, ਜਵਾਨ ਕਿੱਥੋਂ ਦਾ ਹੋ ਗਿਆ ਏ? ਸਾਰਾ ਦਿਨ ਉਹ ਆਵਾਰਾ ਸੁਰਜਣ ਦੇ ਨਾਲ ਮਿਲ ਕੇ ਪਤੰਗਬਾਜ਼ੀ ਕਰਦਾ ਰਹਿੰਦਾ, ਤੇਰਾ ਇਹ ਰੇਸ਼ਮ ਦਾ ਸੂਤ। ਤਾਂ ਫਿਰ ਤੁਹਾਨੂੰ ਤੇ ਕਦੇ ਕਿਸੇ ਕੰਮ ਲਈ ਨਾ ਨਹੀਂ ਕੀਤੀ, ਸਾਰਾ ਪਿੰਡ ਮੇਰੇ ਪੁੱਤ ਦੀਆਂ ਸਿਫਤਾਂ ਕਰਦਾ ਨਹੀਂ ਥੱਕਦਾ, ਇੱਕ ਤੁਸੀਂ ਹੋ ਸਾਰਾ ਦਿਨ ਪਿੱਛੇ ਪਏ ਰਹਿੰਦੇ ਹੋ। ਮੈਂ ਸਦਕੇ ਜਾਵਾਂ ਤੇਰੇ ਸਰਵਣ ਪੁੱਤ ਦੇ, ਸਾਰਾ ਦਿਨ ਅਵਾਰਾ ਗਰਦੀ ਕਰਦਾ ਰਹਿੰਦਾ ਵਾ। ਵੇਖੀ ਇਸੇ ਡੋਰ ਦੇ ਨਾਲ ਕਿਸੇ ਦਿਨ ਇਹਨੇ ਮੇਰਾ ਤੇ ਤੇਰਾ ਨੱਕ ਵਢਾਉਣਾ ਹੀ। ਵਾਹਿਗੁਰੂ ਵਾਹਿਗੁਰੂ ਬੋਲੋ ਜੀ। ਉਹ ਛੇਤੀ ਆ ਜਾ ਕਰੋ ਕਿਰਪਾਲ ਸਿੰਘ ਜੀ, ਉਹ ਅੱਜ ਫਿਰ ਪਿੱਛੇ ਪੈ ਗਿਆ ਮੇਰੇ ਪੁੱਤ ਦੇ। ਓਏ ਆਲੇ ਫੜ ਤੂੰ ਪ੍ਰਸ਼ਾਦ ਲੈ ਪੁੱਤ, ਲੈ ਮੇਰਾ ਪੁੱਤ। ਓਏ ਆਲੇ ਫੜ ਦੇ ਆਲਸਿਆਂ, ਐਵੇਂ ਖਫਾ ਨਾ ਆਇਆ ਕਰ, ਫਲ ਪ੍ਰਸ਼ਾਦ। ਓਏ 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 ਮੂਰਖਾ, ਪ੍ਰਸ਼ਾਦ ਖਾਣ ਤੋਂ ਪਹਿਲਾਂ ਨਹਾ ਧੋ ਤੇ ਲੈਣਾ ਸੀ। 5 ਇਸ਼ਨਾਨ ਕਰਾਤਾ ਦਿੱਤੇ ਤੁਸੀਂ ਬੰਜੇ ਤੇ। ਆ ਵੀਰ ਜੀ, ਆ ਤੁਸੀਂ ਦੋਵਾਂ ਨੇ ਨਾ ਸਿਰ ਤੇ ਚਾੜ ਕੇ ਰੱਖਿਆ ਇਹਨੂੰ, ਕੰਮ ਧੰਦਾ ਕੋਈ ਕਰਦਾ ਨਹੀਂ, ਸਾਰਾ ਦਿਨ ਵਾਰਾ ਕਰਦੀ ਕਰਦਾ ਰਹਿੰਦਾ। ਉਹ ਖਬਰਦਾਰ ਜੇ ਮੇਰੇ ਪੁੱਤ ਨੂੰ ਕੁਝ ਕਿਹਾ ਤਾਂ ਨਾ ਗੱਲ ਸੁਣ ਦੇ ਆਲਸਿਆ, ਉਹ ਤੂੰ ਆਪਣਾ ਵੇਲਾ ਭੁੱਲ ਗਿਆ ਹੈ। ਉਹ ਜਦੋਂ ਤੂੰ ਡੰਡੇ ਦੇ ਵਿੱਚ ਟਾਇਰ ਫਸਾ ਕੇ ਸਾਰਾ ਦਿਨ ਪਿੰਡ ਦੇ ਗੇੜੇ ਲਾਉਂਦਾ ਰਹਿੰਦਾ ਹੁੰਦਾ ਸੀਗਾ ਹੈ। ਤੁਸੀਂ ਵੀ ਨਾ ਵੀਰ ਜੀ ਬੱਚਿਆਂ ਦੇ ਸਾਹਮਣੇ। ਓਏ ਤੂੰ ਇਧਰ ਆ, ਤੂੰ ਆ ਲੈ ਫੜ ਪੈਸੇ ਤੇ ਜਾ ਕੇ ਖਾਦ ਲੈ ਆ। ਆ ਬਾਰਡਰ ਵਾਲੇ ਖੇਤ ਵਿੱਚ ਤੈਨੂੰ ਪਤਾ ਕਿ 9 ਤੋਂ ਲੈ ਕੇ 4 ਵਜੇ ਤੱਕ ਐਂਟਰੀ ਆ, ਤੇ ਉਹ ਤੋਂ ਪਹਿਲਾਂ ਤੂੰ ਖਾਦ ਸੀਰੀ ਨੂੰ ਪਹੁੰਚਾਉਣੀ ਆ ਚੇਤੇ ਦੇ ਨਾਲ, ਨਾਲੇ ਅੱਜ ਕੱਲ੍ਹ BSF ਵਾਲੇ ਵੀ ਚੈਕਿੰਗ 'ਤੇ ਜ਼ਿਆਦਾ ਟਾਈਮ ਲਾਉਣ ਲੱਗ। ਤੁਸੀਂ ਤਾਂ ਇੰਝ ਕਹਿ ਰਹੇ ਹੋ ਜਿੱਦਾਂ ਮੈਂ ਖੇਤਾਂ 'ਚ ਗੇੜਾ ਹੀ ਨਹੀਂ ਮਾਰਦਾ। ਉਹ ਚੰਗਾ ਤੂੰ ਮੇਰਾ ਪਿਓ ਨਾ ਬਣ, ਤੇ ਤੈਨੂੰ ਜੋ ਕੰਮ ਕਹਿ ਰਹਾਂ ਉਹ ਕਰ ਜਾ, ਤੇ ਮੈਂ ਵੀ ਜਿਹੜਾ ਸੱਥ ਵਿੱਚ ਗੇੜਾ ਕੱਢ ਆਵਾਂ ਹੈ।
ਉਹ ਸਰਦਾਰ ਦਿਆਲ ਸਿੰਘ ਪੈਰੀ ਜੁੱਤੀ ਤਾਂ ਪਾਉਂਦਾ ਰਿਹਾ। ਪਿੰਡ ਦਾ ਸਰਪੰਚ ਜੁੱਤੀਆਂ ਤੋਂ ਬਿਨਾਂ ਬਾਹਰ ਜਾਂਦਾ ਚੰਗਾ ਲੱਗਦਾ? ਟਾਈਮ ਸਿਰ ਮੁੜੀ। ਤੂੰ ਸੁਣਾ ਫਿਰ, ਰਾਤੀ ਸੁਪਨੇ ਵਾਲੀ ਦਾ ਮੂੰਹ ਵੇਖਿਆ ਕਿ ਨਹੀਂ? ਉਹ ਕਿੱਥੇ ਕਿਰਪਾਲ ਸਿੰਘ ਜੀ, ਉਸ ਸੁਪਨੇ 'ਚ ਆਪਣਾ ਮੂੰਹ ਵਿਖਾਣ ਹੀ ਲੱਗੀ ਸੀ ਕਿ ਤੁਹਾਡੇ ਭਰਾ ਨੇ ਆ ਕੇ ਸੁਪਨੇ 'ਤੇ ਪਾਣੀ ਪਾ ਛੱਡਿਆ। ਤੁਸੀਂ ਹੱਸੀ ਜਾਂਦੇ ਹੋ, ਇੱਥੇ ਮਿੱਤਰਾਂ ਦੀ ਜਾਨ 'ਤੇ ਬਣੀ ਹੈ। ਉਹ ਚੱਲ ਮੇਰਾ ਪੁੱਤ, ਉਹ ਦੱਸ ਫਿਰ, ਉਹ ਤੈਨੂੰ ਕਿਹੋ ਜਿਹੀ ਚਾਹੀਦੀ ਹੈ ਹੋਰ ਪਰੀ? ਜਿਸ ਦੀਆਂ ਜ਼ੁਲਫਾਂ ਉਹਨੂੰ ਨਾਗ ਦਾ ਭੁਲੇਖਾ ਪਾਉਂਦੀਆਂ ਹੋਣ। ਤੈਨੂੰ ਮੈਂ ਕਿੰਨੀ ਵਾਰ ਪੁੱਛ ਚੁੱਕਾ ਵਾਂ, ਉਹ ਖਾਦ ਪਚਾਤੀ ਆ ਕਿ ਨਹੀਂ? ਨਹੀਂ ਬਾਪੂ ਜੀ, ਮੈਨੂੰ ਪਹਿਲਾਂ ਪਤਾ ਸੀ, ਉਹ ਇੱਕ ਕੰਮ ਹੀ ਤੇਰੇ ਤੋਂ ਢੰਗ ਨਾਲ ਨਹੀਂ ਹੁੰਦਾ। ਹੁਣ ਕੀ ਹੋ ਗਿਆ ਬਾਪੂ ਜੀ? ਦੁਕਾਨ ਬੰਦ ਸੀ ਤੇ ਇਸ ਕਰਕੇ ਮੈਂ ਖਾਦ ਕਿੱਥੋਂ ਲਿਆਂਦਾ? ਬਿਲਕੁਲ ਗਲਤ। ਉਹ ਮਹਾਜਨ ਦਾ ਪਿਓ ਵੀ ਮਰ ਜੇ ਨਾ, ਤਾਂ ਵੀ ਉਹ ਦੁਕਾਨ ਬੰਦ ਨਹੀਂ ਕਰਦਾ। ਹਾਂਜੀ ਬਿਲਕੁਲ ਸਹੀ ਕਿਹਾ ਤੁਸੀਂ, ਮਹਾਜਨ ਦਾ ਪਿਓ ਨੀ, ਮਹਾਜਨ ਦਾ ਨਾ ਸੋਹਰਾ ਮਰ ਗਿਆ ਸੀ, ਇਸ ਕਰਕੇ ਦੁਕਾਨ ਬੰਦ ਸੀ। ਆ ਸੁਣ ਲਾ। ਸਤਿ ਸ੍ਰੀ ਅਕਾਲ ਸਰਪੰਚ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ। ਆਓ ਬੈਠੋ। ਨਹੀਂ ਨਹੀਂ ਨਹੀਂ, ਬੈਠਣ ਦਾ ਟਾਈਮ ਨੀ। ਉਹ ਤਾਂ ਅਮਨ ਨੇ ਮੇਰੀ ਦੁਕਾਨ ਤੇ ਚਰਖੜੀ ਭੁੱਲ ਆਇਆ ਸੀ, ਮੈਂ ਸੋਚਿਆ ਕਰਦਿਆ ਵਾ, ਕਿਉਂਕਿ ਪੇਚੇ ਲਾਉਣ ਦਾ ਬਹੁਤ ਸ਼ੌਕ ਹੈ ਨਾ ਮੁੰਡੇ ਨੂੰ। ਅਮਨ ਕਿਤੇ ਸੱਟ ਪੇਟ ਤੇ ਨੀ ਲੱਗੀ? ਓ ਨਹੀਂ ਨਹੀਂ ਭਰਜਾਈ, ਇਹ ਤਾਂ ਸੁੱਖ ਦਾ ਠੀਕ ਹੈ। ਸਰਪੰਚ ਸਾਹਿਬ, ਆਪਣਾ ਨਾਜਰ ਨੀ ਹੈ, ਨਾਜਰ ਦਾ ਮੁੰਡਾ ਕੁੱਕੂ, ਉਹਨੂੰ ਸੱਟ ਲੱਗੀ ਸੀ। ਅਮਨ ਤੇ ਸੁਰਜਨ ਉਹਨੂੰ ਮੇਰੀ ਦੁਕਾਨ ਤੇ ਲੈ ਕੇ ਆਏ ਸੀਗੇ ਪੱਟੀ ਕਰਾਉਣ ਵਾਸਤੇ। ਅਮਨ ਤਾਂ ਮੁੰਡਾ ਹੀ ਬੜਾ ਸਾਊ ਹੈ। ਠੀਕ ਹੈ ਸਰਪੰਚ ਜੀ, ਮੈਨੂੰ ਆਗਿਆ ਦਿਓ। ਸਤਿ ਸ੍ਰੀ ਅਕਾਲ। ਸੁਣਦੇ ਹੋ, ਮੇਰਾ ਪੁੱਤ ਕਿੰਨਾ ਬੀਬਾ, ਹਰ ਵੇਲੇ ਖੇੜੇ ਪਏ ਰਹਿੰਦੇ ਹੋ, ਹੁਣ ਕੁਝ ਨੀ ਕਹਿਣਾ। ਪਰ ਖਾਦ? ਖਾਦ ਦਾ ਕੀ ਹੈ, ਕੱਲ ਆ ਜੂਗੀ। ਚੱਲ ਪੁੱਤ, ਹੱਥ ਧੋ ਲੈ ਤੇ ਰੋਟੀ ਖਾ ਲੈ, ਤੇ ਨਾਲੇ ਫਿਰ ਆਪਣੇ ਤਾਏ ਨੂੰ ਫੜਾਈ। ਬਸ ਮਿਲ ਗਏ ਤਾਂ ਦੋਵੇਂ ਜਣੇ। ਕੋਈ ਨਾ, ਫਿਰ ਦੱਸੂ ਤੁਹਾਨੂੰ। ਅੱਬਾ ਜੀ, ਤੁਸੀਂ ਘੈਂਟ ਹੋ। ਖਾਲਾ ਅੱਜ ਤਾਂ ਇੰਤਜ਼ਾਰ ਕਰ ਲੈਂਦੇ ਮੇਰਾ, ਇਕੱਠੇ ਬੈਠ ਕੇ ਖਾਣਾ ਖਾਂਦੇ। ਤੈਨੂੰ ਲਵੇ ਮੌਲਾ, ਤੂੰ ਮਟਰ ਗਸਤੀਆਂ ਕਰੇ ਤੇ ਮੈਂ ਤੇਰੀ ਵਾਟ ਵੇਂਦੀ ਰਹਾਂ ਕਿ ਕਦੋਂ ਸ਼ਹਿਜ਼ਾਦੀ ਆਏਗੀ ਤੇ ਅਸੀਂ ਰੋਟੀ ਟੁੱਕਰ ਕਰਾਂਗੇ। ਇੱਕ ਗੱਲ ਯਾਦ ਰੱਖੀ, ਉਦਲ ਗਈਆਂ ਦੇ ਸਿਰ ਤੇ ਕਦੇ ਤਾਜ ਨਹੀਂ ਸੱਜਦੇ ਹੁੰਦੇ। ਪੁੱਤਰ ਖਾਣਾ ਹੋ ਗਿਆ? ਹਾਂਜੀ ਅੰਮੀ, ਹੋ ਗਿਆ। ਚੱਲ ਆਪਣੇ ਕਮਰੇ 'ਚ ਸੌ ਜਾ ਕੇ। ਜੀ ਅੰਮੀ। ਅਸਾਂ ਦੋਵਾਂ ਦਾ ਖਾਣਾ ਹੋ ਗਿਆ ਤੇ ਯਾਦ ਨਾਲ ਭਾਂਡੇ ਮਾਂਜ ਕੇ ਸੌਵੀ। ਸੁਣ ਲਿਆ, ਭਾਂਡੇ ਸਾਰੇ ਮਾਂਜ ਕੇ ਸੌਵੀ। ਮੈਂ ਮਾਂਜਾ ਭਾਂਡੇ। ਅੰਮੀ ਅੰਮੀ ਕਹਿੰਗਾ ਕਿਦਾਂ? ਜੇ ਤੈਨੂੰ ਲਵੇ ਮੌਲਾ, ਤੂੰ ਬਾਜ ਨਹੀਂ ਆਉਂਦੀ, ਹਰ ਵੇਲੇ ਜਾਫਰ ਨੂੰ ਪਰੇਸ਼ਾਨ ਕਰਦੀ ਰਹਿੰਦੀ ਹੈ। ਚੱਲ ਪੁੱਤਰ, ਜਾ ਕੇ ਆਪਣੇ ਕਮਰੇ ਵਿੱਚ ਸੌ। ਹਾਂਜੀ ਅੰਮੀ। ਜਾਫਰ ਵੱਡੇ ਕਮਰੇ ਦੇ ਵਿੱਚ ਨਾ ਜਾਈ, ਉਹ ਕਮਰਾ ਮੇਰਾ ਆ। ਅੰਮੀ ਆ ਦੇਖੋ, ਆਪਾਂ ਮੈਨੂੰ ਫੇਰ ਵੱਡੇ ਕਮਰੇ 'ਚ ਜਾਣ ਤੋਂ ਰੋਕੀ ਜਾਂਦੇ ਨੇ। ਜਾ ਕੇ ਸੌ, ਮੈਂ ਦੇਖਦੀ ਆ ਤੈਨੂੰ ਕੌਣ ਰੋਕਦਾ ਹੈ। ਹਾਂਜੀ ਅੰਮੀ। ਇਤਮੀਨਾਨ ਰੱਖ ਜਾਫਰ, ਤੇਰੀ ਤਾਂ ਖੈਰ ਖਬਰ ਮੈਂ ਬਾਅਦ 'ਚ ਲਵਾਂਗੀ। ਜੋ ਮਰਜ਼ੀ ਕਹੋ, ਖਾਲਾ ਦਾ ਦਾਲ ਕੋਰਮਾ ਬਹੁਤ ਸਵਾਦ ਹੁੰਦਾ ਹੈ।
अज फिर उस पार तो सिली सिली हवा आती पी है, लगता है किसी के नैणा चो हंजुआ का मीह वरदा पिया है। लो जी अज फिर मेरा ताया शुरू हो गया। वो कृपाल सिंह जी वो बस करो इंज लेंदे वाल वेखना, रात हुंदी नहीं कि तुहाडा शहर जाग जांदा है। आ जाओ मालको रोटी रोटी छक लिए। इनिया चिट्ठिया अज तक एक भी जवाब नहीं आया। अमन सिया हूं तो कोई नवी स्कीम लानी पैनी है। ओए, ओ मेरी गठीली डोर दी है गुच्छिए। ओए, ओ चकड़ी ता चज नाल फड़ ला। हाँ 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 अच्छा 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 ढिल देनी है। हाँ अल्लाह फड़। ओ आ की किता तू वीरे, तेनू सारा का प्यार दिसदा, बस अपने यार का प्यार नहीं दिसदा तेनू। वो दो दिन हो गए हालत खस्ता हुई पई है मेरी, वो तेनू दिसनी नहीं, आपे च लभ दे तेनू। आला चक हुण दस की होया। की दसा यार, दो दिन हो गए भरजाई नहीं दिसी। भरजाई? केड़ी भरजाई? ओ हां दीपू दी मम्मी। पर सुरजन आपा दीपू दी मम्मी तो की लेना यार। दीपू दी मम्मी नहीं, मेरे निके न्याणे दी होण वाली मम्मी यार। मेरा मतलब मेरी लवलीन कौर। अच्छा लवली दी गल करदा पे। हाँ यार तेनू की दसा मैं उन्हें किन्ना प्यार करदा। देखो वो आके मैनू मुंह नहीं लांदी। ओए असी उन्हें दोनों ना बचपन तो जानते हैं, कोई अपने मुंह ते मक्खी नहीं बैठन दिंदी। वो तू तो सुख नाल ਭੂੜ ਭੜਕੀਲਾ ਹੈ। ਉਹ ਵੀਰੇ ਆਸ਼ਕਾਂ ਦਾ ਮਜ਼ਾਕ ਨਹੀਂ ਡਾਈਦਾ, ਪਾਪ ਲੱਗਦਾ ਹੈ। ਪਰ ਨਾਲੇ ਯਾਰ ਤੂੰ ਸਾਰਿਆਂ ਆਸ਼ਕਾਂ ਲਈ ਕੁਝ ਨਾ ਕੁਝ ਕਰਦਾ ਰਹਿੰਦਾ, ਤਾਏ ਨੂੰ ਤਾਏ ਨਾਲ ਮਿਲਾਉਣ ਲਈ ਤੂੰ ਕੁਝ ਵੀ ਕਰਨ ਲਈ ਤਿਆਰ ਆ, ਨਾਲੇ ਦੂਜਿਆਂ ਆਸ਼ਕਾਂ ਲਈ ਤੂੰ ਚਿੱਠੀਆਂ ਵੀ ਲਿਖਦਾ ਰਹਿੰਦਾ, ਪਰ ਆਪਣੇ ਜਿਗਰੀ ਯਾਰ ਲਈ ਤੇਰੇ ਕੋਈ ਸਕੀਮ ਹੀ ਨਹੀਂ। ਓਏ ਫਿਕਰ ਨਾ ਕਰ, ਉਹਦੇ ਭਰਾ ਨੇ ਪਿੰਡ ਨੂੰ ਫਿਲਮ ਵਿਖਾਉਣ ਦਾ ਪ੍ਰਬੰਧ ਕੀਤਾ ਹੈ। ਹੈ ਉੱਥੇ ਲਵਲੀਨ ਆਏਗੀ ਆਏਗੀ। ਉਹ ਤੂੰ ਉੱਥੇ ਦੇਖ ਲਈ ਉਹਨੂੰ। ਅਮਨ ਵੀਰੇ, ਅਮਨ ਵੀਰੇ यार चिट्ठी लिखाउणी सी। नरेंद्र वीरे थोड़ी देर बाद तेरी चिट्ठी लिखदा, हाले मैं अपने सुरजन वीर दा मसले ते तसला चुक्या होया। फिर मेरी चिट्ठी दा की बणू, इसके दी कहानी है वीरे, इक तू ही दा पढ़िया लिखया इत्थे। लिख दे यार इश्के दी गल। हां चल आ जा लिखा ले। अच्छा दस की लिखना? जे मैनू पता हुंदा मैं आप ना लिख लैंदा, तू आप ही लिख दे घेंट घेंट दीआं गल्लां। चल ठीक है मैं लिखदा। अमन मैं लिखावां? चंगा तू लिखा दे। चल लिख फिर। जदों दा तेनू तक्या है दिल उड़ जू करता है, तेनू सोच के रातां लंघदियां ने, तेनू सोच के दिन मेरा चढ़दा। वाह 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 वीरे, हुण मैं लिखोना है। तू लिखा दे। मेरे मित्र आखदे ने तू तो कम तो गया, तेनू प्यार हो गया, चारे पासे तू दिखदी है, न्याई वाले खेत च, टिब्बियां दी रेत च, तूड़ी वाले कुप च, छां च ते धुप च। एक गल होर दसा, अजकल मैनू बिलकुल भी भुख नहीं लगती। मेरे सामने परौंठिया नू गेड़े दई जाना है, तू कहना तेनू भुख नहीं लगती? झूठ नहीं लिखदा मैं ਵੀਰੇ? ਗੁੱਸਾ ਕਾਹਦੇ ਕਰਦੇ? ਵੱਡਾ ਵੀਰ ਬਣ ਕੇ ਦੋ ਲਾਈਨਾਂ ਹੋਰ ਲਿਖ ਦੇ। ਤੂੰ ਜੇ ਮੈਨੂੰ ਨਾ ਮਿਲੀ ਤਾਂ ਮੈਂ ਮਰ ਜਾਣਾ, ਰਾਂਝਾ ਮਜਨੂੰ ਮਹੀ ਵਾਲ ਬਣ ਤਰ ਜਾਣਾ, ਆਖਰ ਚ ਵਸਦੀ ਰਹਿ ਮੇਰੀ ਪਿਆਰੀ ਸੁਨੀਤਾ। ਤੇਰਾ ਦੇਸੀ ਘਿਓ ਨਾਲੋਂ ਵੀ ਖਾਲਸਾ ਨਰਿੰਦਰ ਸਿੰਘ, ਪੁੱਤਰ ਸਰਦਾਰ ਕੁਲਵਿੰਦਰ ਸਿੰਘ। ਇਹੀ ਗੱਲਾਂ ਤੂੰ ਦੋ ਦਿਨ ਪਹਿਲਾਂ ਉਹ ਗੀਤਾ ਲਈ ਲਿਖਵਾ ਰਿਹਾ ਸੀ ਤੇ ਅੱਜ ਸੁਨੀਤਾ ਲਈ? ਹੈ ਉਹ ਤੇਰਾ ਇਸ਼ਕ ਨਾ ਹੋ ਗਿਆ, ਸਾਬਣ ਦੀ ਟਿੱਕੀ ਹੋ ਗਈ ਜਿਹੜੀ ਪੰਜ ਦਿਨਾਂ ਬਾਅਦ ਬਦਲ ਲੈਣਾ। ਜੇ ਇਸ਼ਕ ਸਿੱਖਣਾ ਨਾ ਮੇਰੇ ਤਾਏ ਤੋਂ ਸਿੱਖੋ, ਜਿਹੜੇ ਅੱਜ ਵੀ ਆਪਣੇ ਸੱਚੇ ਪਿਆਰ ਦੀ ਉਡੀਕ 'ਚ ਨੇ। ਓਹ ਅਮਨ ਕੋਈ ਨੀ, ਹਾਲੇ ਜਵਾਕ ਹੈ,
ਉਹ ਵੀਰੇ ਅੱਜ ਕੱਲ ਤਾਂ ਦੋ ਚਾਰ ਨਾਲ ਪਿਆਰ ਕਰਕੇ ਪਤਾ ਚੱਲਦਾ ਵੀ ਤੁਹਾਡਾ ਸੱਚਾ ਪਿਆਰ ਕਿਹੜਾ। ਬੱਲੇ ਤੇਰੇ ਹੈ। ਨਾਲੇ ਜੇ ਆਪਾਂ ਦੁਕਾਨ ਤੋਂ ਪੈਂਟ ਬੁਰਸ਼ਰ ਦਾ ਕੱਪੜਾ ਲੈਣ ਲਈ ਜਾਈਏ ਦੋ ਚਾਰ ਥਾਂ ਤਾਂ ਦੇਖਣੇ ਪੈਂਦੇ ਨੇ। ਓਏ ਤੈਨੂੰ ਕੱਪੜੇ ਤੇ ਸੱਚੇ ਪਿਆਰ ਚ ਕੋਈ ਫਰਕ ਨਹੀਂ ਦਿਸਦਾ। ਅਮਨ ਕੋਈ ਨੀ, ਗੁੱਸਾ ਪੀ ਜਾ। ਓਏ ਚੱਲ ਦੁੜ ਕੇ ਹੋ ਜਾ, ਚੱਲ। ਜਣੇ ਖਣੇ ਆਸ਼ਿਕ ਬਣੇ ਫਿਰਦੇ ਨੇ, ਪਿਆਰ ਨੀ ਹੋ ਗਿਆ ਮਜ਼ਾਕ ਹੋ ਗਿਆ। ਸੱਚੇ ਇਸ਼ਕ ਦੇ ਨੇੜੇ ਤੇੜੇ ਤਾਂ ਕੋਈ ਦਿਸਦਾ ਹੀ ਨੀ। ਸੁਰਜਨ, ਉਹ ਮੈਂ ਤੇਰੇ ਨਾਲ ਗੱਲ ਕਰਨੀ ਹੈ। ਉਹ ਸੁਰਜਨ, ਮੈਂ ਤੇਰੇ ਨਾਲ ਜ਼ਰੂਰੀ ਗੱਲ ਕਰਨੀ ਹੈ। ਕੀ ਹੈ? ਉਹ ਯਾਰ ਮੈਨੂੰ ਇਹ ਦੱਸ, ਕਬੂਤਰ ਕਿੱਥੋਂ ਮਿਲੇ? ਐਡੀ ਰਾਤ ਨੂੰ ਕਬੂਤਰ ਕੀ ਕਰਨਾ ਤੂੰ? ਅਚਾਰ ਪਾਉਣਾ ਹੈ। ਓਏ ਮੈਨੂੰ ਹਜੇ ਨਹੀਂ ਚਾਹੀਦਾ, ਮੈਨੂੰ ਕੱਲ੍ਹ ਨੂੰ ਚਾਹੀਦਾ। ਤੂੰ ਬਸ ਇਹ ਦੱਸ ਕਿੱਥੋਂ ਮਿਲੇ? ਅਗਾ ਪਾ ਖੇਤਾਂ 'ਚ। ਆਪਾਂ ਕਰਨਾ ਕੀ ਹੈ ਤੂੰ? ਓਏ ਫਿਲਮ ਦੀ ਭਾਗਯਸ਼੍ਰੀ ਵਾਂਗੂ ਅਸੀਂ ਵੀ ਨਾ ਤਾਏ ਨੂੰ ਚਿੱਠੀ ਪਾ ਲਿਆ, ਜਿਸ ਨੂੰ ਸਰਜ ਪਾਰ ਕਰਵਾਊਗਾ ਕਬੂਤਰ। ਕਬੂਤਰ ਕਰਵਾਊਗਾ? ਓਏ ਜਿੱਦਾਂ ਫਿਲਮਾਂ ਦੇ ਵਿੱਚ ਨਾ ਹਮੇਸ਼ਾ ਸੱਚੇ ਪਿਆਰ ਦੀ ਜਿੱਤ ਹੁੰਦੀ ਹੈ ਨਾ, ਉਂਝ ਹੀ ਅਸਲ ਜ਼ਿੰਦਗੀ ਦੇ ਵਿੱਚ ਤਾਇਆ ਅਤੇ ਤਾਈ ਦੇ ਪਿਆਰ ਦੀ ਜਿੱਤ ਹੋ ਕੇ ਰਹੂ। ਕੱਲ੍ਹ ਉਸ ਪਾਰ ਕਬੂਤਰ ਦੇ ਹੱਥੋਂ ਇੱਕ ਸੁਨੇਹਾ ਜਾਓ। ਕਬੂਤਰ ਦੇ ਹੱਥੋਂ? ਪਰ ਕਬੂਤਰ ਦੇ ਹੱਥ ਤਾਂ ਹੁੰਦੇ ਨਹੀਂ। ਓਏ ਮੇਰਾ ਮਤਲਬ ਪੈਰ ਸੀ ਯਾਰ। ਪਰ ਮੈਂ ਇਹਨਾਂ ਦਾ ਸੱਚਾ ਪਿਆਰ ਪੂਰਾ ਕਰਵਾ ਕੇ ਰਹੂ, ਤੇ ਇਹਦੇ ਵਿੱਚ ਸਾਥ ਦੇਵੇਗਾ ਮੇਰਾ ਕਬੂਤਰ। ਕੀ ਹੈ ਆਪਾ? ਜਾਫਰ ਕਿਉਂ ਡਰ ਰਿਹਾ ਹੈ? ਅੱਖਾਂ ਵੀ ਸੁਰਖ ਨੇ, ਤੈਨੂੰ ਨੀਂਦ ਨਹੀਂ ਆਈ? ਨਹੀਂ। ਪਰ ਕਿਉਂ? ਬਸ ਐਵੇਂ ਹੀ। ਪਰ ਤੇਰੇ ਕੋਲ ਤਾਂ ਸਭ ਤੋਂ ਸੋਹਣਾ, ਸਭ ਤੋਂ ਵੱਡਾ ਕਮਰਾ ਹੈ ਘਰ ਦਾ। ਸਾਨੂੰ ਨੀ ਚਾਹੀਦਾ ਉਹ ਮਨੂਸ ਕਮਰਾ। ਤੈਨੂੰ ਬਾਣ ਵਾਲੀ ਗੱਲ ਤਾਂ ਨੀ ਯਾਦ ਆ ਗਈ, ਚੁੜੇਲ ਵਾਲੀ? ਕੌਣ ਹੈ? ਕੌਣ ਮਜ਼ਾਕ ਕਰ ਰਿਹਾ ਹੈ? ਕੌਣ ਹੈ? ਤੂੰ ਸ਼ੁਦਾਈ ਹੈ? ਮੈਂ ਨਹੀਂ ਮੰਨਦਾ ਏ, ਤੇ ਨਾ ਮੈਂ ਡਰਦਾ, ਸਮਝੇ? ਮੈਂ ਤੈਨੂੰ ਕਦੋਂ ਕਹਿ ਕੇ ਤੂੰ ਡਰਦਾ ਹੈ? ਤੁਸੀਂ ਰਹੋ ਉਸ ਮਨੂ ਉਸ ਕਮਰੇ 'ਚ। ਜਾਫਰ, ਜਾਫਰ! ਵਾਹ ਮੇਰੇ ਖੁਦਾ, ਕੱਲ ਕਮਰਾ ਮਿਲ ਗਿਆ ਸੀ ਤੇ ਅੱਜ ਕਬਜ਼ਾ। ਜ਼ਰੀਨਾ, ਵੱਡੇ ਹੋਣ ਦਾ ਤਾਂ ਫਾਇਦਾ ਹੁੰਦਾ ਹੀ ਹੈ। ਅੱਜ ਦੀ ਸਕੀਮ ਕਾਮਯਾਬ ਹੋਈ। ਵੀਰ ਜੀ, ਆਓ ਛੇਤੀ ਛੇਤੀ ਫੀਤਾ ਕੱਟੋ। ਨਾ ਭਾਈ, ਇਹ ਤਾਂ ਪਿੰਡ ਦੇ ਸਰਪੰਚ ਦੀ ਸ਼ਾਨ ਹੁੰਦੀ ਆ, ਫੀਤਾ ਤਾਂ ਦਿਆਲ ਸਿੰਘ ਕੱਟੂ। ਉਹ ਤੁਸੀਂ ਬਿਨਾ ਵੀਰ ਜੀ ਦੱਸ, ਛੇਤੀ ਛੇਤੀ ਕਰੋ ਜੀ, ਮੇਰੇ ਕੋਲ ਤੇ ਸਬਰ ਨਹੀਂ ਹੁੰਦਾ। ਦਿਆਲ ਸਿੰਘ, ਉਹ ਛੇਤੀ ਕੱਟਦੇ ਫੀਤਾ, ਵੇਖ ਕਿੰਨੀ ਕਾਹਲੀ ਆ ਪੇਕਿਆਂ ਨਾਲ ਤਾਰਾਂ ਜੋੜਨ ਨੂੰ। ਲਓ ਜੀ, ਜਿਵੇਂ ਤੁਹਾਡੀ ਸਾਰਿਆਂ ਦੀ ਮਰਜ਼ੀ। ਹੈ ਆ ਤੇਰਾ ਲੋਕ ਸੇਵਾ ਵਾਲਾ ਕੰਮ ਨਾ, ਮੇਰਾ ਮਤਲਬ ਚਿੱਠੀਆਂ ਲਿਖਾਉਣ ਵਾਲਾ, ਹੁਣ ਘੱਟ ਜਾਣ। ਕਿਉਂ? ਕਿਉਂਕਿ ਆਸ਼ਕ ਹੁਣ ਸਿੱਧਾ ਨੰਬਰ ਦਿਆ ਕਰਨਗੇ ਤੇ ਅਸੀਂ ਯੰਤਰੂ 'ਚ ਗੱਲਾਂ ਕਰਿਆ ਕਰਨਗੇ, ਤੇ ਮੇਰੇ ਚਿੱਠੀਆਂ ਵਾਲੇ ਜਬ 'ਚ ਕੌਣ ਫਸੂ? ਪਰ ਯਾਰ, ਸਾਰੇ ਟੈਲੀਫੋਨ 'ਤੇ ਗੱਲ ਕਿਵੇਂ ਕਰਨਗੇ? ਪਿੰਡ ਵਿੱਚ ਇੱਕੋ ਤਾਂ ਟੈਲੀਫੋਨ ਹੈ।
ਪੁੱਤ ਇਸ ਤੇ ਦੂਰ ਜਾਣ ਵਾਲਿਆਂ ਨਾਲ ਵੀ ਗੱਲ ਹੋ ਜਾਂਦੀ ਹੈ। ਹਾਂਜੀ ਬੇਬੇ ਬਿਲਕੁਲ, ਤੁਸੀਂ ਜਦੋਂ ਕੋ ਉਦੋਂ ਹੋ ਜੂ। ਪੁੱਤ ਤੁਹਾਡੇ ਦਾਦਾ ਜੀ ਨਾਲ ਗੱਲ ਹੋ ਜਾਏਗੀ। ਓਏ ਸੁਰਜਨ ਸਿਆ, ਓਏ ਉੱਠ, ਵੇਖ ਆਪਣਾ ਯਾਰ ਵੇਲੀ ਬਣ ਗਿਆ, ਹੁਣ ਆਪਣਾ ਕੰਮ ਹੋ ਜਾਣਾ। ਹੁਣ ਤਾਂ ਹੋ ਹੀ ਜਾਣਾ ਚਾਹੀਦਾ। ਹੇ ਚੀਨੇ ਕਬੂਤਰ ਜੀ ਮਹਾਰਾਜ, ਜਿਵੇਂ ਤੁਸੀਂ ਫਿਲਮਾਂ ਦੇ ਵਿੱਚ ਹਮੇਸ਼ਾ ਸੱਚੇ ਪਿਆਰ ਕਰਨ ਵਾਲਿਆਂ ਨੂੰ ਮਿਲਵਾਇਆ ਨਾ, ਉਂਝ ਹੀ ਮੇਰੇ ਤਾਏ ਤੇ ਮੇਰੀ ਤਾਈ ਨੂੰ ਮਿਲਵਾਉਣ ਲਈ ਸਾਨੂੰ ਤੁਹਾਡੀ ਮਦਦ ਦੀ ਲੋੜ ਹੈ। ਕਿਰਪਾ ਕਰੋ ਹੇ ਮਹਾਰਾਜ। ਓਏ ਹੁਣ ਤਾਂ ਆਪਣਾ ਕੰਮ ਬਣ ਹੀ ਜਾਣਾ। ਓਏ ਸੁਰਜਨਾ, ਜਾ ਜੇਤੀ ਜਾ ਕੇ ਨਾ ਇੱਕ ਕਾਗਜ਼ ਤੇ ਪੈਨ ਲੈ ਕੇ ਆ। ਕਾਗਜ਼ ਤਾਂ ਪੈਨ ਮੈਂ ਆਪਣੇ ਕੋਲੇ ਰੱਖਿਆ ਸੀ ਵੀਰੇ, ਲੈ ਆ ਫੜ ਫੇ, ਮੈਂ ਲਿਖਦਾ ਆਰਾਮ ਨਾਲ ਆਰਾਮ ਨਾਲ। ਓ ਸੇਵਾ ਵਿਖੇ ਬੇਨਤੀ ਇਹ ਹੈ ਕਿ ਮੇਰਾ ਨਾਮ ਅਮਨਦੀਪ ਸਿੰਘ ਹੈ, ਮੈਂ ਪਿੰਡ ਧਰਮਕੋਟ ਦਾ ਵਸਨੀਕ ਹਾਂ। ਬਟਵਾਰੇ ਤੋਂ ਪਹਿਲਾਂ ਮੇਰੇ ਤਾਏ ਜੀ ਦਾ ਸੱਚਾ ਪਿਆਰ ਤੁਹਾਡੇ ਦੇਸ਼ ਵਿੱਚ ਰਹਿ ਗਿਆ ਸੀ। ਉਹਨਾਂ ਦੀ ਉਮਰ 60 ਤੋਂ 2-4 ਸਾਲ ਉੱਪਰ ਥੱਲੇ ਹੋ ਸਕਦੀ ਹੈ। ਮੇਰਾ ਯਾਰ ਕਹਿੰਦਾ ਹੈ ਕਿ ਤੇਰੀ ਤਾਈ ਇੰਨੀ ਮਾਸੂਮ ਤੇ ਇੰਨੀ ਸੋਹਣੀ ਹੈ ਕਿ ਰਾਤ ਨੂੰ ਉਸਨੂੰ ਚੰਨ ਖੜ ਖੜ ਤੱਕਦਾ ਹੈ। ਲੱਖਾਂ ਕਰੋੜਾਂ 'ਚੋਂ ਇੱਕ ਹੈ ਮੇਰੀ ਤਾਈ। ਮੇਰੀ ਤੁਹਾਡੇ ਅੱਗੇ ਫਿਰ ਤੋਂ ਬੇਨਤੀ ਹੈ ਕਿ ਉਹਨਾਂ ਨੂੰ ਮਿਲਾਉਣ ਵਿੱਚ ਸਾਡੀ ਸਹਾਇਤਾ ਕਰੋ। ਲਿਖੇ ਪਤੇ ਤੇ ਚਿੱਠੀ ਜਾਂ ਸੁਨੇਹਾ ਭੇਜੋ। 25-47-86 ਟੈਲੀਫੋਨ ਸਾਡੇ ਘਰ ਨਵਾਂ ਨਵਾਂ ਲੱਗਿਆ ਹੈ, ਤੁਸੀਂ ਫੋਨ ਵੀ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ। ਓਏ ਹੁਣ ਇਹਨੂੰ ਬੰਨਾ ਕਿਵੇਂ? ਧਾਗਾ ਵੀ ਮੈਂ ਨਾਲ ਹੀ ਲਿਆਂਦਾ ਹੈ। ਬੱਲੇ ਤੇਰੇ। ਲਿਆ ਵੀ ਆਰਾਮ ਨਾਲ ਫੜੀ ਆਰਾਮ ਨਾਲ। ਮੈਂ ਤੁਹਾਨੂੰ ਦੋਵਾਂ ਨੂੰ ਜ਼ਰੂਰ ਮਿਲਵਾਉਂਗਾ। ਮੈਂ ਤਾਂ ਦਿਲ ਦੇ ਮਜ਼ਾਰ ਉੱਤੇ ਹਮੇਸ਼ਾ ਹੀ ਉਸਦੇ ਨਾਂ ਦਾ ਚਿਰਾਗ ਬਾਲਦਾ ਆਇਆ ਹਾਂ ਯਾਰ, ਪਰ ਲੱਗਦਾ ਹੈ ਵਕਤ ਦੀ ਹਵਾ ਉਸਨੂੰ ਬੁਝਾਉਣ ਨੂੰ ਫਿਰਦੀ ਹੈ। ਖੌਰੇ ਮੈਂ ਹੁਣ ਉਸਦਾ ਮੁਖੜਾ ਵੇਖ ਵੀ ਸਕਾਂਗਾ ਕਿ ਨਹੀਂ। ਜੋ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਲੈ ਵੀ ਸੁਰਜਣਾ, ਹੁਣ ਆਪਣੇ ਤਾਏ ਤੇ ਤਾਈ ਨੂੰ ਮਿਲਣ ਲਈ ਕੋਈ ਨਹੀਂ ਰੋਕ ਸਕਦਾ। ਇਸੇ ਖੁਸ਼ੀ 'ਚ ਨਾ ਕਾਕਾ ਤੈਨੂੰ ਮੈਂ ਅੱਜ ਮਿੱਠਾ ਖਵਾਉਂ। ਉਹ ਸੁਰਜਣ, ਉਹ ਦਿਖਦਾ ਤੈਨੂੰ ਕਿਤੇ? ਉਹ ਹੁਣ ਤਾਂ ਬਾਰਡਰ ਪਾਰ ਟੱਪ ਗਿਆ ਹੋਣਾ। ਓਏ ਬਾਰਡਰ ਨਹੀਂ, ਇਹ ਤਾਂ ਖੇਤ ਵੀ ਨਹੀਂ ਟੱਪਿਆ, ਉਹਦੇ ਕਿੱਥੇ ਜਾ ਕੇ ਬਹਿ ਗਿਆ? ਹਾਏ ਓ ਤੇਰਾ ਹਾਸਾ ਜਿਵੇਂ ਮਿੱਠਾ ਪਤਾਸਾ, ਬੁੱਲੀਆਂ ਤੇ ਘੁਲਦਾ ਹੀ ਜਾਵੇ। ਤੇ ਆਹ ਜ਼ਰੂਰੀ ਕੰਮ ਸੀ, ਮਤਲਬ ਤੁਸੀਂ ਆਹ ਕਮਲ ਪੂਣਾ ਕਰਨਾ ਸੀ? ਓਏ ਕਮਲ ਪੂਣਾ ਨਹੀਂ ਕਰ ਰਹੇ ਸੀ, ਸੱਚੇ ਪਿਆਰ ਨੂੰ ਮਿਲਾਉਣ ਲਈ ਕੋਸ਼ਿਸ਼ ਕਰ ਰਹੇ ਸੀ। ਸੱਚਾ ਪਿਆਰ? ਤੂੰ ਸੱਚੇ ਪਿਆਰ ਲਈ ਕੁਛ ਵੀ ਕਰ ਸਕਦਾ। ਹਾਂ
हूँ मैं सच्चे प्यार लिए कुछ भी कर सकता। चटाके पैने ने जे मेरे वाल एवं झाकया जो प्यार नाल देवेंगी ना मंजूर चंगा खड़ फिर तेरे मैं ज्वालामुखी शांत हो जा शांत हो जा। ਤੁਹਾਡੇ ਆ ਸਕੀਮ ਤਾਂ ਫੇਲ ਹੋ ਗਈ ਹੁਣ ਤੁਸੀਂ ਐਦਾਂ ਕਰੋ ਤੁਸੀਂ ਜਾਓ ਘਰ ਤੇ ਕੋਈ ਨਵੀਂ ਸਕੀਮ ਲੈ ਕੇ ਆਓ ਫੇਰ ਦੇਖਦੇ ਹਾਂ ਠੀਕ ਆ ਲਿਆਨੇ ਆ ਨਵੀਂ ਸਕੀਮ ਚੱਲ ਓਏ